हाँ जी, हेलो हाँ जी, जी, सत श्री अकाल। सत श्री अकाल वीरे, एक दो गल्लां पुछनियां थी। जी। मैं कल एक थोड़ी वो इंटरव्यू सुनी थी, वो कबीर ने तुसी कर दी भी, जेड़ी मक्की वाली है, भी मक्की दा अचार पाउने आ हाँ जी, हाँ जी, भी, वो ना भी जे करी ओदी जगह ते मूंगी मां भी, ते फिर तां नहीं जमीन नूं आपी नूं कुछ होऊ? मूंगी तो जमीन नू दे के जाती है कुछ ना कुछ, नाइट्रोजन दे के जाती है। नहीं, मैं थोड़ी गल सहमत हाँ, पर भी मैं कल का मन खराब आ। मैं आपके जो डंगर डूंगर वास्ते बीजी हुई है, पका भी पकाऊंगा मैं। हाँ गल पता की है, भीरे, हुण जदों तुसीं मक्की बीजी है, हाँ भीरे, हाँ जे तां मक्की दे उत्ते चार चार स्प्रेयां हुंदियां, भीरे, जिवें साडे पिंड च कई बंदिआं ने चार चार स्प्रेयां करतीयां हाँ हो मक्की जाए ने दे उत्ते। भीरे, मेरे गुआंढ च है कि हाथ करते ने, ठीक है, हुण भी कर रहे ने। हुण इह मक्की जिहड़ी आपां अचार वास्ते बीजी है, हाँ इह भीरे, मैनूं लगदा 2-2.5 महीनिया दी जदों हो जांदी है, 2.5-1 महीने दी, 65 दिनों की बढ़ी जाती है, 65-70 दिनों की। हाँ 2.5 महीने रख लो हाँ हाँ है भीरे, ना, तो 65-70 दिनों की यह वढ़ी जानी है। उसे दौरान ये ते चार स्प्रेहां हो गई, हाँ भीरे, इनू 65 दिनों च ओडी ओडी करने वास्ते भी साढ़े पल्ले कुछ पवे, तो बंदे वह यूरिया यारिया भी पाउंदे आ, ठीक सब कुछ पैंदा भीरे। है, फिर ही वो इन्नी छेती तैयार होंगी है, नहीं तो मक्की जिहड़ी हैगी है 3.5-4 महीने तो लेंदी होंगी है ना, हाँ भीरे, जिहड़ी 3.5-4 महीने लैण वाली फसल है उन्हूं आपां 2 महीनों च कढ रहे हैं, तो हाँ उन्हूं 3.5-4 महीने वाली नूं 2 महीनों च कढ़न वास्ते हाँ उहदे च भीरे, असीं सारा समान पाई जाने हैं, हाँ ये तो है भीरे, उहदे उत्तों उहनूं सुंडी पैंदी है, फिर सुंडी नूं पैंदी सब कंट्रोल करन वास्ते असीं 3-3, 4-4 ओके। हाँ स्प्रेयां करते हैं। हुण भीरे, वो बीजी हैगी है पशुआं वास्ते, ते ओ हुण इन्नी जहर वाली मक्की खानी तां पशुआं ने है, हाँ ये तो है भीरे, ते पहला ओहदा पशुआं नूं नुकसान होऊगा लंबे समय च जे सोचिए, ठीक है। नहीं भीरे, मैं तेरी गल वो भी सहमत हाँ। मैं ये पूछदा भी जिम्मे वो अंकल कर दी भी जमीन ये खा जाती है मक्की, हाँ वो कहना नहीं जिम्मे हुण मैं आपके डंगरां वास्ते 2 बीघे बीजना हुंदा, मैं करदा हुंदा जिम्मे अक्कर दी कूल दी निम्म दे कूल दी इह जी चीजां दी स्प्रे करदा। नहीं, वो जड़ी गल है ना हाँ वो गल पूरी सही है, तुसी ठीक वो गल नूं चंगी तरह समझो, ठीक उन्हां ने है, कहा भी जमीन साडी FD है, हाँ है क्या फ्री, इहदा व्याज खाओ, हाँ इहनूं ना खाओ, ठीक ये तो है। है जी, हुण FD दा मतलब की हुंदा क्योंकि भी, फिक्स डिपॉजिट है, जो ब्याज खाई चलो उन्हें छड़ी हाँ रखो। उहनूं रखी रखो, जे उहनूं आपां सेविंग अकाउंट भी मंनीए जमीन नूं, तां सेविंग अकाउंट च जे पैसे पाए है हाँ जी, ते मुड़ के कढ़ाई चलिए वो मुक जाणगे, हाँ जी, तां उहदे च जे कढ़ाउणे आ तां जमा भी कराउणे आ, आई हुंदा ना हाँ फेर ही जी, खाता चलदा, हाँ जी, वी जे तुसीं उहदे च पैसे पाए फिर कढ़ाए फिर पाए ऐं चली जाऊगा, ठीक है ते जी, जे असीं कढ़ाई जाइए ते पाइए ना ते फिर खाता बंद हो जाऊ, ये तो है जी, ठीक है। हुण जमीन दे विच साडी लोड़ दी खुराक है हाँ जी, जिहड़ी बूटियां राही फसलां राही साडे तक पहुंचनी है, हाँ जी, ठीक ठीक है। हुण है, जे जमीन चो असीं खुराक लेनी है हाँ जी, तां जमीन नूं खुराक देनी भी पऊगी, ये तो है जी, ठीक ठीक है। हुण है जी, आपां की करदे आ, जमीन नूं खुराक देण वाले पास्यों हथ घुट लैंदे आ, ठीक ठीक है, असीं कणक वढ़ी चो तूड़ी बनाई अग लाई, झोना ठीक वढ़िया ते मशीन बाहर हुई रीपर मारिया अग लाई, ठीक है, ठीक ते है, कणक ते झोने दे विचाले जिहड़ा टाइम है हाँ उस जी, टाइम भी असीं जमीन नूं खुराक देईए, इहदा कोई साडी सोच है नहीं, ठीक ये है। तो है, ठीक मूंगी है, वाल ठीक गए जांतर वाल गए भी जी, तो है, असीं ठीक लैणा उहनूं कुछ देईए तां सही, है जी, लैण नूं देण दी गल है। नहीं हुण मैं थोड़ी, मैं जिहड़ी गल कह रहा अज तों पहलां आ मक्की हाँ जी, पिछले 2-4 सालां च चलिया कम, हाँ जी, ऐतकी बहुत वड्डे पद्धर ते बीजी है, पिछले साल साडे पिंड 1-2 घरां ने मक्की बीजी सी, ठीक है, ठीक ऐतकी 50 घर बीजी बैठे हैं, ठीक है, है। तो हुण वो जिहड़ी मक्की है, कणक ने भी जमीन खिंचनी है, हाँ जी, मक्की ने भी जमीन खिंचनी है,
ਉਦੋਂ ਬਾਅਦ ਝੋਨੇ ਨੇ ਵੀ ਜ਼ਮੀਨ ਖਿੱਚਣੀ ਹੈ। ਹਾਂਜੀ ਤਾਂ ਹੁਣ ਜੇ ਤੁਸੀਂ ਲੰਮੇ ਸਮੇਂ 'ਚ ਇੱਦਾਂ ਹੀ ਜ਼ਮੀਨ ਦਾ ਜ਼ਮੀਨ ਦੀ ਤਾਕਤ ਖਿੱਚੀ ਜਾਊਂਗੇ ਤੇ ਠੀਕ ਹੈ ਜੀ ਪਾਉਂਗੇ ਉਹਦੇ 'ਚ ਹੈ ਨਹੀਂ ਕੁਛ, ਤਾਂ ਭਵਿੱਖ ਠੀਕ ਦੇ ਵਿੱਚ ਤੁਹਾਨੂੰ ਹੀ ਉਹਦੀ ਮੁਸੀਬਤ ਦਾ ਸਾਹਮਣਾ ਕਰਨਾ ਪਊਗਾ। ਹਾਂ ਇਹ ਤਾਂ ਹੈ ਜੀ ਹਾਂ, ਹੁਣ ਇਸ ਵੀਡੀਓ ਦਾ ਮਕਸਦ ਕੀ ਹੈ ਵੀ ਭਾਈ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜੇ ਜ਼ਮੀਨ ਤੋਂ ਕੁਛ ਲੈਣਾ ਤਾਂ ਜ਼ਮੀਨ ਨੂੰ ਕੁਛ ਦੇਣਾ ਵੀ ਚਾਹੀਦਾ। ਠੀਕ ਹੈ ਠੀਕ ਹੈ, ਠੀਕ ਹੈ ਹੁਣ ਆਪਣੇ ਲੋਕ ਜਿਹੜੇ ਹੈਗੇ ਆ ਪੂਰੀ ਗੱਲ ਸੁਣਦੇ ਨਹੀਂ, ਸਮਝਦੇ ਨਹੀਂ, ਗਾਲਾਂ ਕੱਢਣ ਦੇ ਆ ਜਾਂਦੇ ਆ। ਹਾਂਜੀ ਤਸੱਲੇ ਕਮੈਂਟਾਂ 'ਚ ਅੱਧੀ ਜਨਤਾ ਗਾਲਾਂ ਕੱਢੀ ਜਾਂਦੀ ਹੈ। ਠੀਕ ਹੈ, ਠੀਕ ਹੈ ਜੀ, ਜਦੋਂ ਮੈਨੂੰ 17 ਸਾਲ ਹੋ ਗਏ ਇਸ ਫੀਲਡ 'ਚ, ਠੀਕ ਹੈ ਮੈਂ ਕਿਸਾਨਾਂ ਦੇ ਖੇਤਾਂ 'ਚ ਹੀ ਰਹਿੰਦਾ ਅਤੇ ਟ੍ਰੇਨਿੰਗ ਦਿੰਦਾ ਕੁਦਰਤੀ ਖੇਤੀ ਦੀ। ਹਾਂਜੀ ਹਾਂ ਅਤੇ ਜਿਹੜਾ ਉਹ ਬਾਈ ਹੈ ਨਾ 55 ਕਿੱਲਿਆਂ ਦੀ ਖੇਤੀ ਕਰਦਾ, ਉਹ ਠੀਕ ਹੈ ਜੀ, 20 ਕਿੱਲੇ ਕੁਦਰਤੀ ਖੇਤੀ ਹੈ ਠੀਕ ਉਹਦੀ, ਹੈ ਜਿਹਦੇ 'ਚ ਠੀਕ ਉਹ ਹੈ ਝੋਨਾ ਲਾਉਂਦਾ ਹੀ ਨਹੀਂ। ਠੀਕ ਠੀਕ ਹੈ, ਹੈ ਜੀ, ਠੀਕ ਤਾਂ ਉਹਨੂੰ ਫੇਸਬੁੱਕੀ ਵਿਦਵਾਨ ਹੀ ਦੱਸਦੇ ਆ ਜਿਹੜੇ ਠੀਕ ਹੈ ਜੀ, ਮੋਟੀ ਬੁੱਧੀ ਦੇ ਲੋਕ ਆ। ਹਾਂ ਜੀ ਹਾਂ ਠੀਕ ਹੈ, ਹੁਣ ਠੀਕ ਹੈ ਮੈਨੂੰ 17 ਸਾਲ ਹੋ ਗਏ ਇਸ ਫੀਲਡ 'ਚ, ਤੇ ਮੈਂ ਜਦੋਂ ਲੋਕਾਂ ਨੂੰ ਕਹਿਣਾ ਵੀ ਭਾਈ ਜ਼ਮੀਨ ਨੂੰ ਤਗੜੀ ਕਰਨ ਵਾਸਤੇ ਇਹਦੇ 'ਚ ਜੰਤਰ ਬੀਜ ਕੇ ਵਾਹੋ ਠੀਕ ਜਿਹੜਾ ਹੈ ਟਾਈਮ ਹੈਗਾ ਵਿਚਾਲੇ ਝੋਨੇ ਠੀਕ ਕਣਕ ਹੈ ਤੇ ਝੋਨੇ ਦੇ, ਤਾਂ ਠੀਕ ਉਦੋਂ ਹੈ ਲੋਕਾਂ ਦਾ ਬਹਾਨਾ ਪਤਾ ਕੀ ਹੁੰਦਾ ਸੀ ਵੀ ਬਿਜਲੀ ਨਹੀਂ ਹੁੰਦੀ ਪਾਣੀ ਕਿੱਥੋਂ ਲਾਵਾਂਗੇ, ਠੀਕ ਹੈ ਤੇ ਹੁਣ ਉਹੀ ਲੋਕ ਮੱਕੀ ਨੂੰ ਤੀਜੇ ਦਿਨ ਪਾਣੀ ਨਾਲ ਭਰੀ ਰੱਖਦੇ ਆ। ਹਾਂਜੀ ਠੀਕ ਹੈ, ਮਤਲਬ ਠੀਕ ਹੈ, ਵੀ ਅਸੀਂ ਆਪਦੀਆਂ ਹੀ ਕਰਾਂਗੇ ਜ਼ਮੀਨ ਬਾਰੇ ਨਹੀਂ ਸੋਚਾਂਗੇ। ਠੀਕ ਹੈ ਠੀਕ ਹੈ, ਤਾਂ ਠੀਕ ਹੈ, ਉਹੀ ਲੋਕ ਜਿਹੜੇ ਕਹਿੰਦੇ ਆ ਵੀ ਹਰੀ ਖਾਦ ਨੂੰ ਪਾਣੀ ਲਾਉਣ ਵਾਸਤੇ ਕਿੱਥੋਂ ਲਿਆਵਾਂਗੇ, ਲੇਜਰ ਲੈਵਲ ਕਰਕੇ 3-3 ਵਾਰੀ ਪਾਣੀ ਛੱਡ ਲੈਂਦੇ ਆ ਬਾਹਣ 'ਚ, ਹਾਂਜੀ ਵੀ ਅਸੀਂ ਬਾਹਣ ਠੰਡਾ ਕਰਦੇ ਹਾਂ। ਠੀਕ ਹੈ, ਤਾਂ ਠੀਕ ਹੈ, ਇਹ ਗੱਲ ਹੈਗੀ ਆ ਸਾਰੀ ਵੀ ਭਾਈ ਅਸੀਂ ਆਪਦਾ ਹੀ ਉਹਨੂੰ ਸਿੱਧਾ ਰੱਖੀਏ ਕਿ ਜ਼ਮੀਨ ਦਾ ਵੀ ਕੁਛ ਸੋਚੀਏ ਇਹ ਤਾਂ ਲੰਮੇ ਸਮੇਂ 'ਚ ਕੀ ਹੋਣ ਵਾਲਾ। ਮੈਂ ਤਾਂ ਉਹਨਾਂ ਦੀ ਗੱਲ ਸੁਣ ਕੇ ਵੀ 5-4 ਸਾਲਾਂ ਦੀ ਖੇਡ ਆ ਇਸ ਹਿਸਾਬ ਨਾਲ ਜ਼ਮੀਨ ਨੂੰ ਤਾਂ ਤੁਹਾਨੂੰ ਫੋਨ ਲਾਇਆ ਸੀਗਾ ਬਾਈ ਜੀ। ਹੁਣ ਹੁਣ ਤੁਸੀਂ ਐਂ ਦੇਖੋ ਐਤਕੀ ਕਣਕ 30 ਤੋਂ ਲੈ ਕੇ 50 ਮਣ ਦੇ ਵਿਚਾਲੇ ਰਹਿ ਗਈ। ਹਾਂ ਜੀ ਸਹੀ ਗੱਲ ਆ ਕਿ ਗਲਤ ਗੱਲ ਆ? ਸਹੀ ਆ ਜੀ। ਹੁਣ ਉਹਦੇ ਵਿੱਚ ਜਿਹੜੀ ਇੱਕੇਦਮ ਗਰਮੀ ਪਈ ਉਹਦਾ ਰੋਲ ਹੈਗਾ ਆਪਦਾ। ਹਾਂ ਜੀ ਠੀਕ ਹੈ, ਉਹਦੇ ਕਰਕੇ ਜਿਹੜਾ ਝਾੜ ਹੈ ਗਰਮੀ ਕਰਕੇ ਹਾਂ ਜੀ ਉਹਦੇ ਕਰਕੇ ਘਟਿਆ 15 ਮਣ। ਹਾਂ ਜੀ ਅਜੇ ਇਹ ਨਾ ਕੱਚੇ ਆ ਚੱਲ ਖਾਲਾ, ਉਹਦੇ ਕਰਕੇ ਝਾੜ ਘਟਿਆ 15 ਮਣ ਗਰਮੀ ਕਰਕੇ, ਤੇ ਜ਼ਮੀਨ ਦੇ ਵਿੱਚ ਜਾਣ ਨਾ ਹੋਣ ਕਰਕੇ ਜ਼ਮੀਨ ਨੇ ਮਾਰਚ ਦੇ ਮਹੀਨੇ 'ਚ ਜਦੋਂ ਗਰਮੀ ਪਈ ਉਹ ਮਿੱਟੀ 'ਚ ਨਮੀ ਨਹੀਂ ਸੰਭਾਲ ਕੇ ਰੱਖ ਸਕੀ ਤੇ ਜੜ੍ਹਾਂ ਨੂੰ ਲੱਗ ਗਿਆ ਸੋਕਾ, ਤੇ ਜੜ੍ਹਾਂ ਨੂੰ ਸੋਕਾ ਲੱਗਣ ਕਰਕੇ ਝਾੜ ਘਟ ਗਿਆ 10 ਮਣ ਹੋਰ। ਠੀਕ ਹੈ, ਹੁਣ ਇਹ ਮੈਂ ਕਿਉਂ ਕਹਿ ਰਿਹਾ, ਜਿਹੜੇ ਖੇਤਾਂ ਦੇ ਵਿੱਚ ਮਲਚਿੰਗ ਵਾਲੀ ਕਣਕ ਬੀਜੀ ਸੀ ਜਾਂ ਹੈਪੀ ਸੀਡਰ ਨਾਲ ਕਣਕ ਬੀਜੀ ਸੀ ਪਰਾਲੀ ਵਿੱਚ ਰੱਖੀ ਹੋਈ ਸੀ, ਉਹਨਾਂ ਖੇਤਾਂ ਦੇ ਵਿੱਚ ਮਾਰਚ ਦੇ ਮਹੀਨੇ 'ਚ ਪਈ ਗਰਮੀ ਦਾ ਕਣਕ ਦੇ ਉੱਤੇ ਉਨਾ ਅਸਰ ਨਹੀਂ ਹੋਇਆ ਜਿੰਨਾ ਅੱਗ ਲਾ ਕੇ ਜਿਹੜੇ ਵਾਹਣ ਬਣਾ ਕੇ ਬੀਜੇ ਗਏ ਸੀ ਉਹਨਾਂ 'ਚ ਹੋਇਆ। ਇਹ ਤਾਂ ਹੈ ਜੀ, ਠੀਕ ਹੈ ਜੀ, ਮੈਂ ਬੀਜਿਆ ਸੀਗਾ 1 ਕਿੱਲਾ ਜੀ। ਹਾਂ ਤਾਂ ਹੁਣ ਕੀ ਹੈਗਾ ਵੀ ਜੇ ਤੁਸੀਂ 3 ਫਸਲਾਂ ਕੱਢਣਗੀਆਂ ਤਾਂ 3 ਫਸਲਾਂ ਜੋਗੀ ਤਾਕਤ ਵੀ ਜ਼ਮੀਨ ਨੂੰ ਦਿਓ। ਇਹ ਤਾਂ ਹੈ ਜੀ, ਆਪਣੇ ਘਰੇ ਬੁੜੀਆਂ ਮਾਂ ਬਣਦੀਆਂ, ਜਦੋਂ ਬੱਚਾ ਹੁੰਦਾ ਤਾਂ ਜਨਾਨੀ ਨੂੰ ਉਹਨੂੰ ਦਿਨ 'ਚ 5-6 ਵਾਰੀ ਦੁੱਧ ਪਿਆਉਣਾ ਪੈਂਦਾ, ਤੇ ਜਿੰਨੇ ਵਾਰੀ ਉਹ ਬੱਚੇ ਨੂੰ ਦੁੱਧ ਪਿਆਉਂਦੀ ਆ ਉਨੇ ਵਾਰੀ ਉਹਨੂੰ ਆਪ ਨੂੰ ਪੀਣਾ ਪੈਂਦਾ ਕਿ ਨਹੀਂ? ਹਾਂਜੀ ਹਾਂ, ਜੇ ਮਾਂ ਕੋਲੇ ਹੋਊਗਾ ਕੁਛ ਤਾਂ ਹੀ ਬੱਚੇ ਨੂੰ ਦੇਊ, ਹਾਂਜੀ ਹਾਂ, ਤੇ ਜੇ ਜ਼ਮੀਨ ਕੋਲੇ ਹੋਊ ਕੁਛ ਤਾਂ ਹੀ ਫਸਲ ਨੂੰ ਦੇਊ। ਹਾਂਜੀ ਹਾਂ, ਤਾਂ ਅਸੀਂ ਕਹਿ ਰਹੇ ਹਾਂ ਕਿ ਭਾਈ ਸਰਕਾਰਾਂ ਸਰਪੂਰਾਂ ਨੂੰ ਕੋਈ ਪਰਵਾਹ ਨਹੀਂ, ਨਾ ਤੁਹਾਡੀ ਤੇ ਨਾ ਤੁਹਾਡੀ ਜ਼ਮੀਨ ਦੀ, ਇਹ ਤਾਂ ਹੈ ਜੀ, ਉਹਨਾਂ ਦੀ ਤਾਂ ਅੱਖ ਆ ਤੁਹਾਡੀਆਂ ਜ਼ਮੀਨਾਂ ਤੇ। ਠੀਕ ਹੈ, ਤੇ ਜ਼ਮੀਨ ਸਾਡੇ ਕੋਲੇ ਆ ਤੇ ਫਿਰ ਜ਼ਮੀਨ ਦਾ ਫਿਕਰ ਵੀ ਸਾਨੂੰ ਹੀ ਕਰਨਾ ਪਊਗਾ। ਇਹ ਤਾਂ ਹੈ ਜੀ, ਅਸੀਂ ਇਹ ਚਾਹੁੰਦੇ ਹਾਂ, ਨਹੀਂ ਸਾਨੂੰ ਕੀ ਲੋੜ ਆ ਗਾਲਾਂ ਲੈ ਕੇ ਲੋਕਾਂ ਦੀਆਂ ਗਾਲਾਂ ਲੈਣ ਦੀ। ਹੁਣ ਅਸੀਂ ਸੱਚ ਦੱਸਦੇ ਹਾਂ ਤੇ ਲੋਕਾਂ ਦੀ ਬੁੱਧੀ ਮੋਟੀ ਆ ਤੇ ਉਹਨਾਂ ਨੂੰ ਲੱਗਦਾ ਵੀ ਇਹ ਤਾਂ ਸਾਡੇ ਸਾਡੇ ਖਿਲਾਫ਼ ਦੀ ਗੱਲ ਆ ਤੇ ਉਹ ਸਾਨੂੰ ਗਾਲਾਂ ਕੱਢੀ ਜਾਂਦੇ ਉੱਥੇ।
ਹਾਂ ਇਸ ਕਰਕੇ ਤੁਸੀਂ ਦੇਖੋ ਰੂੜੀ ਸਾਡੇ ਤੋਂ ਨੀ ਪੈ ਰਹੀ ਖੇਤਾਂ ਚ, ਹਾਂਜੀ ਪਸ਼ੂ ਹੈ ਨੀ ਸਾਡੇ ਕੋਲੇ ਹੁਣ ਓਨੇ, ਨਾੜ ਅਸੀਂ ਨੀ ਵਾਹ ਰਹੇ, ਹਰੀ ਖਾਦ ਅਸੀਂ ਨੀ ਬੀਜ ਰਹੇ, ਫਸਲ ਤੇ ਫਸਲ ਅਸੀਂ ਕੱਢੀ ਜਾਂਦੇ ਹਾਂ ਤੇ ਜ਼ਮੀਨ ਕਿੰਨਾ ਚਿਰ ਚੱਲੂ? ਤੁਸੀਂ ਅੱਜ ਤੋਂ 20 ਸਾਲ ਪਹਿਲਾਂ ਕਦੇ ਜਿੰਕ ਲਿਆਂਦੀ ਸੀ? ਮੈਗਨੀਜ਼, ਕੈਲਸ਼ੀਅਮ, ਮੈਗਨੀਸ਼ੀਅਮ? ਨਹੀਂ ਮੈਂ ਨਹੀਂ ਕਰੀ ਜੀ, ਤੇ ਹੁਣ ਮਤਲਬ ਹੁਣ ਵੀ ਨੀ ਮੈਂ ਪਾਉਂਦਾ ਜੀ। ਮੈਂ ਇਹ ਵੀ ਮੈਂ ਜਿਹੜੀ ਇਹਦਾ ਜੀਰੀ ਦਾ ਹੁੰਦਾ ਉਹ ਵੀ ਵਿੱਚੇ ਪਾਉਣਾ ਜੀ, ਟਾਈਮੋਂ ਨੀ ਤੁਹਾਨੂੰ ਪਾਉਣੀ ਪੈਂਦੀ, ਤੇ ਕਣਕ ਦਾ ਵੀ ਮੈਨੂੰ 4 ਸਾਲ ਹੋ ਗਏ ਮੈਂ ਨੀ ਹੁਣ ਅੱਗ ਉੱਗ ਲਾਉਂਦਾ। ਤੁਹਾਡਾ ਵਾਹਣ ਦੂਜਿਆਂ ਨਾਲੋਂ ਤਕੜਾ? ਹਾਂ ਜੀ ਉਹ ਫਰਕ ਆ ਜੀ। ਤੁਹਾਡੇ ਵਾਹਣ ਚ ਤੁਸੀਂ ਮੱਕੀ ਬੀਜ ਲਓਗੇ, ਤੁਹਾਡੇ ਮੱਕੀ ਜਿਹੜੀ ਹੈਗੀ ਆ ਕੁਝ ਨਾ ਕੁਝ ਦੇ ਜੂ ਤੁਹਾਨੂੰ ਘੱਟ ਖਰਚੇ ਨਾਲ ਵੀ ਹੋਜੂ, ਪਰ ਜਿਨ੍ਹਾਂ ਨੇ ਵਾਹਣ ਨੂੰ ਕੁਝ ਦਿੱਤਾ ਨੀ ਤੇ ਵਿੱਚ ਮੱਕੀ ਵੀ ਤੁੰਨਤੀ, ਉਹਨਾਂ ਦੇ ਵਾਹਣ ਤਾਂ ਜਾਣਗੇ ਹੀ ਨਾ ਜਾਣਗੇ। ਬਾਕੀ ਜੇ ਤੁਸੀਂ ਮੱਕੀ ਬੀਜਣੀ ਆ ਨਾਲ ਥੱਲੇ ਮੂੰਗੀ ਵੀ ਬੀਜੋ ਮੱਕੀ ਦੀ। ਨਹੀਂ ਜੀ ਮੈਂ ਹੁਣ ਮੂੰਗੀ ਤੇ ਮਾਂ ਮੇਰੇ ਬੀਜੇ ਹੋਏ ਨੇ ਜੀ। ਹਾਂ ਮੈਂ ਜੀ ਮੈਂ ਵੀ ਖਾਣ ਜੋਗੀ ਆਪਦੀਆਂ ਦਾਲਾਂ ਬੀਜਦਾ ਹੁੰਦਾ ਜੀ, ਮੈਂ ਵੀ ਵੇਚਣ ਵੂਚਣ ਨੂੰ ਨੀ ਵੇਚਦਾ, ਆਪਦੇ ਖਾਣ ਜੋਗੀ ਰੱਖ ਲੈਣਾ ਜੀ। ਵੀ ਜੇ ਮੈਂ 2-2.5 ਵਿਘੇ ਮੈਂ ਆਪਦੇ ਜੋਗੀ ਰੱਖ ਲੈਣਾ ਜੀ। ਜੇ ਹੁਣ ਜੇ ਮੈਂ ਹੁਣ ਮੂੰਗੀ ਮੈਂ ਬੀਜੇ ਨੇ ਗਾਹਾਂ ਜਾ ਕੇ ਸੌਣ ਚ ਵੱਢ ਲੈਣਾ ਜੀ, ਇੱਥੇ ਹਰਾ ਚਾਰਾ ਕਰ ਦੇਣਾ ਇਹਦੀ, ਜਿੱਥੇ ਹੁਣ ਮੇਰੀ ਮੱਕੀ ਆ ਉੱਥੇ ਮੈਂ ਕਰ ਦੇਣੀ ਜੀ ਮੂੰਗੀ ਮਾਂ ਦੁਬਾਰੇ ਫੇਰ। ਇਹ ਹੁਣ ਤੁਹਾਡਾ ਸਹੀ ਫਸਲ ਚੱਕਰ ਹੈ, ਤੁਹਾਡੀ ਜ਼ਮੀਨ ਨੂੰ ਕੌਣ ਨਹੀਂ ਹੁੰਦਾ? ਠੀਕ ਹੈ, ਤੁਹਾਡੀ ਜ਼ਮੀਨ ਤਾਂ ਤੁਹਾਡੇ ਨਾਲ ਰਹੂ ਐਂਡ ਤੱਕ, ਤੁਹਾਡੇ ਬੱਚਿਆਂ ਪੁੱਤ ਪੋਤਿਆਂ ਦੇ ਨਾਲ ਵੀ ਰਹੂ ਜੇ ਏਦਾਂ ਹੀ ਤੁਸੀਂ ਜ਼ਮੀਨ ਦੀ ਸੰਭਾਲ ਕਰੋਗੇ। ਉਹ ਜਿਹੜਾ ਉਹਨੇ ਕਿਹਾ ਵੀ 5-10 ਸਾਲ ਹੀ ਆ, ਉਹ ਉਹਨਾਂ ਲੋਕਾਂ ਵਾਸਤੇ ਆ ਜਿਨ੍ਹਾਂ ਨੂੰ ਆਏ ਆ ਵੀ ਅੱਗ ਲਾਓ ਤੇ ਕੰਮ ਮੁਕਾਓ, ਠੀਕ ਆ। ਜਿਹੜੇ ਜ਼ਮੀਨ ਦੇ ਮਗਰ ਪਏ ਆ, ਜ਼ਮੀਨ ਉਹਨਾਂ ਦੇ ਮਗਰੋਂ ਲੈ ਜੂਗੀ ਇੱਕ ਦਿਨ, ਇਹ ਤਾਂ ਲੈ ਜੂਗੀ। ਹਾਂ ਚਲੋ, ਤੁਹਾਡੀ ਜ਼ਮੀਨ ਨੂੰ ਕੋਈ ਖਤਰਾ ਨੀ ਜੇ ਤੁਸੀਂ ਕਣਕ ਦਾ ਤੇ ਝੋਨੇ ਦਾ ਨਾੜ ਵਿੱਚ ਰੱਖਦੇ ਹੋ ਤੇ ਫਸਲ ਚੱਕਰ ਸਹੀ ਅਪਣਾਇਆ ਹੋਇਆ। ਹਾਂ ਨਹੀਂ ਜੀ ਮੈਂ ਹੁਣ ਆਪਾਂ ਮੈਂ ਇੱਕ ਪਹਿਲੀ ਵਾਰ ਮਲਚਿੰਗ ਅਲੀ ਬੀਜੀ ਦੀ ਕਣਕ ਜੀ। ਹਾਂ ਤੇ ਮੇਰਾ ਝਾੜ ਉਹਦਾ ਵਧੀਆ ਰਿਹਾ ਤੇ ਹੁਣ ਹੋ ਗਏ 5-6 ਚਾਰ ਮੀਂਹ ਜਿਹਾ ਨੀ ਪਿਆ ਜੀ ਪਿੱਛੇ ਜੀ। ਹਾਂ ਮੈਂ ਉਦੋਂ ਵਿੱਚੇ ਰਲਾ ਕੇ ਵਿੱਚ ਵਾਹਤੀ, ਹੁਣ ਕੁਛ ਨੀ ਲੱਭਦਾ ਜੀ। ਕੀ ਲੱਭਣਾ ਉੱਥੇ? ਹਾਂ ਜੀ ਹੁਣ ਉਹ ਸਾਰੀ ਰੇਹ ਬਣ ਕੇ ਜ਼ਮੀਨ ਚ ਲੜ ਗਈ ਤੁਹਾਡੀ ਚ? ਹਾਂ ਜੀ ਹਾਂ ਹਾਂ ਤੁਹਾਡੀ ਜ਼ਮੀਨ ਤਾਂ ਸਾਲ ਦਰ ਸਾਲ ਤਕੜੀ ਹੋ ਰਹੀ ਆ। ਠੀਕ ਹੈ ਜੀ, ਤੁਸੀਂ ਨਾ ਸੋਇਲ ਟੈਸਟ ਕਰਾਇਓ, ਠੀਕ ਹੈ ਜੀ, ਇੱਕ ਆਪਦੀ ਜ਼ਮੀਨ ਚੋਂ ਤੇ ਇੱਕ ਜਿਹੜਾ ਅੱਬ ਲਾਉਂਦਾ, ਠੀਕ ਹੈ ਜੀ, ਉਹਦੀ ਜ਼ਮੀਨ ਚੋਂ ਸੈਂਪਲ ਲੈ ਲਿਓ, ਠੀਕ ਹੈ। ਨਹੀਂ ਜਿਵੇਂ ਹੁਣ ਮੇਰੇ ਕੋਲ 5-6 ਡੰਗਰ ਨੇ ਜੀ, ਆਏ ਵੀ ਸਾਲ ਬਾਅਦ ਇੱਕ ਕੈਰੇ ਪੂਰਾ ਭਰ ਦਿੰਦਾ ਰਿਹਾ ਨਾ ਜੀ, ਵਧੀਆ ਤੇ ਜਿਵੇਂ ਹੁਣ ਉਦਣ ਦਾ ਮੇਰਾ ਵਾਹ ਕੇ ਛੱਡਿਆ ਪਿਆ ਜੀ, ਹਰ ਇੱਕ 15 ਦਿਨਾਂ ਬਾਅਦ ਉਹਨੂੰ ਮੈਂ ਵਾਹ ਦੇਣਾ ਹੁਣ, ਸਹੀ ਆ, ਠੀਕ ਨੀ। ਜੰਤਰ ਦਾ ਮੈਂ ਥੋੜਾ ਜਿਹਾ ਘੋਲ ਕਰਦਾ ਜੀ। ਅੱਛਾ ਹਾਂ ਜੀ, ਮੈਂ ਉਹ ਤਾਂ ਫਿਰ ਆਲੇ ਦੁਆਲੇ ਸਾਡੇ ਇੱਥੇ ਰੋਜ਼ ਵੱਧ ਪੈਂਦਾ ਜੀ। ਅੱਛਾ ਅੱਛਾ, ਰੋਜ਼ ਉਹਨੂੰ ਫਿਰ ਖਰਾਬ ਕਰਦਾ, ਫਿਰ ਆਲੇ ਦੁਆਲੇ ਗੁਆਂਢੀ ਵੀ ਕਹਿੰਦੇ ਨੇ, ਕਹਿੰਦੇ ਯਾਰ ਤੂੰ ਕਿੱਥੇ ਬੀਜ ਲਿਆ ਇਹ, ਤੂੰ ਕਾਹਤੋਂ ਬੀਜਦਾ ਇਹ, ਸਾਨੂੰ ਵੀ ਸਾਡੀਆਂ ਵੱਟਾਂ ਵੀ ਭੰਨਦੇ ਨੇ ਇਹ। ਮੈਂ ਇਹਦੇ ਕਾਰਨ ਚਲੋ ਭਾਈ ਠੀਕ ਹੈ, ਮੈਂ ਆਪਦੀ ਮੈਂ ਜਾ ਕੇ ਜੁਲਾਈ 'ਚ ਜਾ ਕੇ ਜੀਰੀ ਲਾਉਣੀ ਆ ਜੀ, ਠੀਕ ਹੈ ਵੀ ਮੈਂ ਲਾਉਣਾ ਜੀ ਘੱਟ ਸ਼ੋਰਟ ਟੈਂਪਰੇਰੀ। ਹਾਂ ਵੀ ਉਹ ਮੇਰੇ ਅਕਤੂਬਰ 'ਚ ਵੱਢੀ ਜਾਂਦੀ ਆ, ਅਕਤੂਬਰ 'ਚ ਮੈਂ ਵੱਢ ਦੇਣੀ ਆ ਜੀ, ਜਾ ਕੇ 27-28 ਅਕਤੂਬਰ ਨੂੰ ਮੈਂ ਜਾ ਕੇ ਕਣਕ ਬੀਜਣੀ ਆ, ਠੀਕ ਹੈ। ਬਾਇ ਇੱਕ ਨਾ ਜਿੱਦਣ ਦੀ ਥੋੜੀ ਵੀਡੀਓ ਵੀਡੀਓ ਦੇਖਦਾ ਜੀ, ਮੈਂ ਸਾਰਾ ਕੁਝ ਉੱਕਣੇ ਝੱਲਦਾ, ਮੇਰਾ ਅੱਗੇ ਨਾਲ ਝਾੜਦਾ ਫਰਕ ਆ। ਹੁਣ ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਵੀ ਜਿਹੜੇ ਬੰਦੇ ਜ਼ਮੀਨ ਦਾ ਖਿਆਲ ਰੱਖਣਗੇ, ਠੀਕ ਹੈ, ਜ਼ਮੀਨ ਉਹਨਾਂ ਦੇ ਨਾਲ ਨਿਭੂਗੀ, ਤੇ ਜਿਹੜੇ ਬੰਦੇ ਜ਼ਮੀਨ ਦੇ ਮਗਰ ਪਏ ਹੋਏ ਆ, ਜ਼ਮੀਨ ਉਹਨਾਂ ਦੇ ਮਗਰੋਂ ਲੈ ਜੂਗੀ, ਬਸ ਆਹੀ ਆ, ਠੀਕ ਹੈ। ਕੋਈ ਨੀ, ਤੁਸੀਂ ਨੀ ਟੈਨਸ਼ਨ ਲੈਣੀ, ਤੁਹਾਡਾ ਕੰਮ ਠੀਕ ਹੈ। ਤੇ ਤੁਹਾਡਾ ਪਿੰਡ ਕਿਹੜਾ ਤੇ ਤੁਹਾਡਾ ਸ਼ੁਭ ਨਾਮ ਕੀ ਆ? ਮੇਰਾ ਨਾਮ ਜੀ ਤੇਜਵਿੰਦਰ ਸਿੰਘ ਤੇ ਮੇਰਾ ਪਿੰਡ ਪੈਂਦਾ ਇੱਧਰ ਰਾੜਾ ਸਾਹਿਬ ਲੱਗੇ ਜੀ, ਤੁਹਾਡੇ ਅੱਗੇ ਵੀ ਗੱਲ ਹੁੰਦੀ ਰਹਿੰਦੀ ਹੈ ਮੇਰੀ, ਠੀਕ ਹੈ ਠੀਕ ਹੈ। ਜਿਵੇਂ ਹੁਣ ਮੈਂ ਸਰੋਂ ਦੇ ਛੋਲੇ ਇਕੱਠੇ ਬੀਜ ਲੈਣੇ ਜਾਂ ਇੱਕ ਮੈਂ ਬੀਜਿਆ ਸੀਗਾ 1.25 ਵਿਘਾ ਜੀ, ਹਾਂ, ਉਹਦੇ 'ਚ ਮੇਰੇ 60 ਕਿਲੋ ਛੋਲੇ ਹੋ ਗਏ ਜੀ, ਹਾਂ, ਤੇ 40 ਕਿਲੋ ਸਰੋਂ ਹੋ ਗਈ, ਠੀਕ ਹੈ ਵਧੀਆ। 1.25 ਵਿਘਾ ਤਾਂ ਕੁਛ ਵੀ ਨਹੀਂ ਹੁੰਦਾ, ਹਾਂ ਜੀ, ਤੇ ਲੋਕ ਮੰਗਦੇ ਨੇ, ਮੈਂ ਬਣਿਆ, ਹਾਂ ਜੀ ਸਵਾ ਕਨਾਲ ਹੋਇਆ ਜੀ, ਹਾਂ, ਮੈਨੂੰ 2 ਸਾਲ ਹੋ ਗਏ ਜੀ ਟ੍ਰਾਇਲ ਲਾਉਂਦੇ ਨੂੰ, ਇਹ ਮੇਰਾ ਟ੍ਰਾਇਲ ਹੋ ਗਿਆ, ਆਇਆ ਅਗਲੀ ਵਾਰ ਨੂੰ ਸਾਡੀ ਸਲਾਹ ਜੀ ਕੀਲਾ ਕਰਨ ਦੀ ਆ, ਵੀ ਚੱਲ ਭਾਈ ਆਪਦੇ ਪਿੰਡ ਕਿਹੜਾ ਰਾਣਾ ਸਾਹਿਬ ਕੋਲੇ? ਇਹ ਪਿੰਡ ਪੈਂਦਾ ਜੀ ਨਿਜ਼ਾਮਪੁਰ, ਕੇਜੀ ਨਿਜ਼ਾਮਪੁਰ ਸੁਣਿਆ ਜੀ? ਆਹੋ ਹਾਂ, ਉਹਦਾ ਪਿੰਡ ਆ ਜੀ, ਠੀਕ ਹੈ। ਤੁਹਾਡੇ ਰਾਣਾ ਸਾਹਿਬ ਮੈਂ ਕੈਂਪ ਲਾ ਕੇ ਗਿਆ ਕਟਾਰੀ ਪਿੰਡ, ਕਿੱਦਣ ਜੀ ਹੋ ਗਏ 15-20 ਦਿਨ ਹੋ ਗਏ, ਮੈਨੂੰ ਤਾਂ ਪਤਾ ਨਹੀਂ ਜੀ ਲੱਗਿਆ, ਮੇਰਾ ਅੰਮ੍ਰਿਤਪਾਲ ਵੀਰ ਨਾਲ ਵੀ ਅਟੈਚ ਆ ਜੀ, ਜੇ ਪਤਾ ਹੁੰਦਾ ਫਿਰ ਤਾਂ ਮੈਂ ਜ਼ਰੂਰ ਆਉਂਦਾ ਕਟਾਰੀ ਤਾਂ। ਚਲੋ ਕੋਈ ਨੀ, ਅਗਲੀ ਵਾਰ, ਠੀਕ ਹੈ ਜੀ, ਠੀਕ ਹੈ ਜੀ, ਮਿਹਰਬਾਨੀ।